ਕਹਿੰਦੇ ਜੀ ਕਿ ਇਹ ਖਾਤੂਨ ਹੈ ਜਿਨ ਪਰ ਜਾਦੂ ਜਾਂ ਆਸੇਬ ਜਾਂ ਜਿੰਨਾਤ ਕਾ ਸਾਇਆ ਹੈ। ਕਹਿੰਦੇ ਤੋ ਮੁਝੇ ਯੇ ਨਹੀਂ ਪਤਾ ਲੱਗਤਾ ਕਿ ਆਪਕੋ ਕੈਸੇ ਪਤਾ ਹੈ ਕਿ ਉਸ ਪਰ ਸਾਇਆ ਹੈ, ਆਪਕੀ ਉਸਨੇ ਬੰਤੀ ਨਹੀਂ ਹੋਗੀ ਨਾ ਤੋ ਆਪਸੇ ਜਾਨ ਛੁਡਾਨੇ ਕੇ ਲਿਏ ਉਹ ਕਹਿੰਦੀ ਮੇਰੇ ਪਾਸ ਨਾ ਆਇਆ ਤੋ ਜਿੰਨਾ ਮੇਰੀ ਗਰਦਨ ਤੋੜ ਲਵੇ। ਕੋਈ ਜਿੰਨ ਸ਼ਿਨ ਨਹੀਂ ਹੁੰਦਾ, ਸਾਇਆ ਹੋ ਗਿਆ, ਜਿੰਨ ਹੋ ਗਿਆ, ਫਲਾਂ ਹੋ ਗਿਆ, ਜਾਂ ਮਰਦ ਉਸਕੀ ਖਾਹਿਸ਼ ਹੀ ਪੂਰੀ ਨਾ ਕਰ ਸਕੇ, ਫਿਰ ਵੀ ਅਕਸਰ ਔਰਤ ਨੂੰ ਜਿੰਨ ਆ ਜਾਂਦੀ। ਇਸ ਲਈ ਚੱਕਰ ਨੂੰ ਨਾ ਪੜੇ, ਸੂਰਤ ਬਕਰਾ ਪੜ੍ਹ ਕੇ ਅਗਰ ਹੈ ਤਾਂ ਨਿਕਲ ਜਾਏ, ਅਕਸਰ ਝੂਠ ਹੁੰਦਾ, 90% ਝੂਠ। ਪੁਰਾਣੇ ਦੌਰ ਕੀ ਬਾਤ ਹੈ, ਹਮ ਕੱਚੇ ਕੇ ਇਲਾਕੇ ਮੇਂ ਜਲਸਾ ਥਾ, ਵਹਾਂ ਜਾ ਰਹੇ ਥੇ, ਬਹਰਹਾਲ ਵਹਾਂ ਜਬ ਗਏ ਤੋ ਸਾਹਿਬ ਦਾਵਤ ਨੇ ਕਿਹਾ ਕਿ ਹਜ਼ਰਤ ਬਾਕੀ ਸਭ ਲੋਕੋ ਕਾ ਖਾਨੇ ਕੋ ਆ ਮਿਲਦਾ, ਆਪਕੋ ਹਮਨੇ ਅਲੀਹਦਾ ਜਗ੍ਹਾ ਮੇਂ ਰੱਖਾ ਹੈ ਕਿਉਂਕਿ ਹਮਾਰੇ ਪੀਰ ਆਨੇ ਵਾਲੇ ਹੈ, ਤੋ ਉਹਨਾਂ ਨੇ ਕਿਹਾ ਤਾ ਕਿ ਮੈਨੇ ਮੱਕੀ ਸਾਹਿਬ ਕੇ ਸਾਥ ਖਾਣਾ ਖਾਣਾ, ਤੋ ਆਪ ਮਿਹਰਬਾਨੀ ਕਰੇ ਕੋ ਆਧਾ ਘੰਟਾ ਸਬਰ ਕਰ ਲਓ, ਮੇਰੇ ਕੋਈ ਅਜੀ ਬਾਤ ਨਹੀਂ। ਥੋੜ੍ਹੀ ਦੇਰ ਤੋਂ ਬਾਅਦ ਮੈਂ ਦੇਖਾ ਜੀ 5-6 ਘੋੜੀਆਂ ਹੈ, ਕੋਈ ਆਦਮੀ ਆਗੇ ਭਾਗ ਰਹੇ ਹੈ, ਕੋਈ ਸਾਥ ਭਾਗ ਰਹੇ ਹੈ, ਔਰ ਪੀਰ ਸਾਹਿਬ ਚਲੇ ਆ ਰਹੇ। ਜਬ ਉਸਕੋ ਮੈਂ ਦੇਖਾ ਤੋ ਮੇਰਾ ਸ਼ਗਿਰਦ ਥਾ ਬਦਬਖਤ, ਸੈਯਦ ਤੋ ਥਾ ਵੋ, ਮੇਰਾ ਦੋਸਤ ਵੀ ਥਾ ਔਰ ਸ਼ਗਿਰਦ ਵੀ ਥਾ। ਉਸਕੋ ਜਬ ਮੈਨੇ ਦੇ ਵੋ ਵੀ ਮੁਝੇ ਆ ਕੇ ਬੜੇ ਦੋਸਤ ਸੇ ਮਿਲਾ ਔਰ ਬੜਾ ਪਾਉਂ ਕੇ ਹਾਥ ਰੱਖ ਕੇ ਉਹਨੇ ਕਿਹਾ ਹਜ਼ਰ ਯੇ ਕਿਆ ਕਰ, ਉਹਨੇ ਕਿਹਾ ਯੇ ਮੇਰਾ ਪੀਰ ਹੈ, ਤੁਮ ਮੁਝੇ ਪਾਉਂ ਪੇ ਹਾਥ ਰੱਖਤੇ ਹੋ ਤੋ ਮੈਂ ਵੀ ਤੋ ਆਪਣੇ ਪੀਰ ਕੇ ਮੁਰਸ਼ਿਦ ਕੇ ਪਾਉਂ ਪੇ ਹਾਥ ਰੱਖ ਰਹਾ ਹੂੰ, ਤੁਮ ਕੌਣ ਇਤਰਾਜ਼ ਕਰਨੇ ਵਾਲੇ। ਖੈਰ ਬੈਠ ਗਏ, ਜਬ ਖਾਣਾ ਵਾਣਾ ਖਾਤੇ ਰਹੇ ਤਾਂ ਮੈਨੇ ਕਿਹਾ ਯਾਰ ਯੇ ਤੁਮ ਕਬ ਸੇ ਪੀਰ ਬਣ ਗਏ। ਉਹਨੇ ਕਿਹਾ ਜੀ ਸੈਯਦ ਤੋ ਹਮ ਖਾਨਦਾਨੀ ਹੈ, ਆਪਕੋ ਪਤਾ ਹੈ। ਅਬ ਪੜ੍ਹਾਈ ਕੇ ਬਾਅਦ ਮੈਂ ਇਸ ਕਾਬਿਲ ਤੋ ਥਾ ਨਹੀਂ ਕਿ ਕਿਸੀ ਮਦਰਸੇ ਮੇਂ ਜਾ ਕੇ ਪੜ੍ਹਾਊਂ, ਮੈਨੇ ਕਿਹਾ ਆਸਾਨ ਹੱਲ ਯਹੀ ਹੈ ਕਿ ਪੀਰ ਬਣ ਗਿਆ। ਮੈਨੇ ਕਿਹਾ ਫਿਰ ਕਿਆ, ਉਹਨੇ ਕਿਹਾ ਜਨਾਬ ਮੇਰੀ ਪੀਰੀ ਕਾ ਡੰਕਾ ਵੱਜ ਰਿਹਾ ਹੈ, ਜਿਸ ਔਰਤ ਤੇ ਜਿੰਨ ਹੋ, ਸਾਇਆ ਹੋ, ਭੂਤ ਹੋ, ਮੈਂ 1 ਘੰਟੇ ਵੀ ਨਿਕਾਲ ਦਿੱਤਾ। ਉਹਨੇ ਕਿਹਾ ਯਾਰ ਬਾਤ ਕਿਆ, ਸੱਚੀ ਬਾਤ? ਉਹਨੇ ਕਿਹਾ ਮੱਕੀ ਸਾਹਿਬ ਪੈਰ 100% ਝੂਠ ਹੁੰਦਾ ਹੈ, ਔਰਤ ਮੇਂ ਕੋਈ ਜਿੰਨ ਨਹੀਂ ਹੋਤਾ, ਕੋਈ ਸਾਇਆ ਨਹੀਂ ਹੋਤਾ, ਉਸਕੋ ਇਸ਼ਕ ਕੀ ਮਾਰੀ ਹੋਈ ਹੋਤੀ ਹੈ। ਤੋ ਇਸ ਲਈ ਹਮ ਕਹਤੇ ਹੈ ਵੀ ਮੈਨੇ ਜੋ ਵਜ਼ੀਫਾ ਪੜ੍ਹਨਾ ਹੈ ਨਾ, ਵੋ ਅਹਿਸਤਾ ਅਲੱਗ ਪੜੂੰਗਾ, ਦਰਵਾਜ਼ਾ ਬੰਦ ਹੋਗਾ, ਔਰ ਦੂਸਰਾ ਅਗਰ ਕੋਈ ਰੋਣੇ ਪੀਟਨੇ ਕੀ ਆਵਾਜ਼ ਆਏ ਤੋ ਡਰਨਾ ਨਹੀਂ, ਮੈਂ ਉਸ ਜਿੰਨ ਕੋ ਮਾਰ ਰਿਹਾ ਹੋਊਗਾ। ਫਿਰ ਮੈਂ ਉਸ ਔਰਤ ਸੇ ਕਹਿ ਦੂੰ, ਦੇਖੋ ਬਾਕੀ ਮੇਰੀ ਪੀਰੀ ਰੱਖੋ, ਤੁਮ ਆਪਣਾ ਕੰਮ ਵੀ ਕਰਵਾਓ, ਹਮ ਉਸਕਾ ਵਾਅਦਾ ਪੂਰਾ ਕਰਵਾ ਦੇਤੇ ਹੈ, ਹਮਾਰੀ ਪੀਰੀ ਪੂਰੀ ਕਰਾ ਦੇਤੀ, ਕੋਈ ਜਿੰਨ ਸ਼ਿਨ ਨਹੀਂ।